हाँ जी, सत श्री अकाल जी सारे। वधिया फार्म यूट्यूब चैनल तुहाडा स्वागत है जी। किसान वीरों, अज दी जिहड़ी आपां वीडियो बना रहे हैं, पिंड चट्ठा, तहसील बटाला ते जिला गुरदासपुर, जतिंदर वीर कोल आपां पहुँच चुके हैं। तो अज दी वीडियो दे विच तुहानूं टोटल 5-6 मज्जां जिहड़ियां तुहानूं दिखावांगे, ते कुछ 4 गावां जिहड़ियां तुहानूं दिखाउणियां जिहड़ियां साइड ते बंधियां, उह वी तुहानूं दिखावांगे हौले भाह च। गल्लबात हुण आपां करदे हां वीर नाल। हाँ जी वीर जी, सत श्री अकाल जी। होर सुनाओ, ठीक ठाक जी? जी नाम दस दे करी अपना। ते फोन नंबर बोल दे करी। ठीक है, किन्नियां अज अपने कोल फिर? अज वीर जी 6 मज्जां जी, 4 गावां जी। अच्छा, अज अपने कोल तोपड़ गां वी हैगी हौले भाज। अच्छा, हाँ जी, एक गां तेले आ 3 महीने दी वंदना दी। अच्छा, थोड़ी सस्ती भाज तोपड़ा दे भा। अच्छा, एक ताजी सुई, एक शाही और वड्डी रेड, मतलब के हौले भाज आ गावां दे अपने। अच्छा, वड्डी शाही आ, बहुत चंगी मैयां दे बरोबर रड़ा सा लगा। ठीक है, चलो शुरुआत आपां इत्थे करनी। सब तो पहला दसिए दे बारे फिर आपां। ए वीर जी, मैं ना बरात दी सुई जी। अच्छा, काफी चंगा वा, लिया खोलो हाँ फिर तोर दिए। बाकी कद काठ जिहड़ा चंगा, उस तरह जिहड़ी एक सुई ताजी है, एक थोड़ी उस तरह सांभी घट आ। बाकी जिहड़ा कोई सांभ वाला कोई लै जाऊगा तो दुध जिहड़ा चवाई जाऊगी। ले जाओ बच्ची, घुमा के बाकी इतने आ गया अपनी वेस चाख के तसली करके फिर ही खड़े करो। जो तो पशु पसंद आता है तो ले जाओ, जो नहीं पसंद आता तो रहन दो। अपनी पर तसली जड़ी पूरी करया करो। तो की फिर मुल जी बीजी राजे अज कर दिए? हाँ जी, अच्छा चलो मई तेजा सूआ इन रिसीव नहीं हैगी रात की सुई, चलो मगर ये कट्टी जी माड़ा मोटा डंगर लप्पा लाता है। अच्छा, सानू भी भाणा मिली तो भाणा देखो मैं थाने वाले किदा थाने वाले का। ठीक है, मुल वीर जी सिर्फ 55,000। 55,000? हाँ जी, 5 डारी है तला कुछ नहीं हूँ, जान दो तीन 50,000 की दे दोगे? 50,000 की वीर जी ने कहते कि दे देंगे। बाकी मगर भी ये कट्टी है, कद काठ चंगा, तो थाने के फेर तो लागे तो देख सकते हूँ। एक झोटी तुम होर दिखाई है, सुई सवाई है ये भी, थाना ये भी लागे तो देख सकते जी। कि चिर हो जी वीर जी ने सुई न? हफ्ता हो गया सुई न, मगर ये कट्टा ये कि दुध तैयार जी ये को जरा बिलकुल चबा के दोगे? 9 लीटर चबा के दोगे? 12 लीटर करी जाऊगी। तो यद की मुल जी? मौके तो मानता ना 63 ही दे दोगे? लिया फिर तोरो एक करी। बाकी थल भी सफाई जी है, दुध की जी तीन आप अपनी चवाई करके खड़नी, पेट पुड़े तो भी देख सकते जी। तो कद काठ जरा भी ठीक है। तो हूँ जी तुम दिखाई है तीसरे नंबर पर, हाँ देख सकते हवाना जरा यदा भी काफ़ी सफाई है, तो थाना का साइज गैप भी यदा जरा देख सकते जी। दसिए विधि आ जी तीसरे नंबर पर, 5-6 दिन हो गए सोई ना तैयार, बिल्कुल चबा के दो टाइम। ठीक है, ये कि चबाई जाऊगी? 13-14। अच्छा, 13-14 लीटर चबाई जाऊगी? लिया फिर खोलो। हाँ, 13 लीटर के करीब जो कहते कि चबा सकती है। बाकी अगे तुम अपनी समझना, वेख के पशु खरीदना वा।
ਤੇ ਇਹਦਾ ਕਿ ਮੁੱਲ ਜੇ ਵੀਰ ਜੀ ਫਿਰ 70000 ਵੀਰ ਜੀ 70000 ਹਾਂਜੀ ਮੌਕੇ ਤੇ ਮਾਨਤਾ ਨੂੰ ਮਾਨਤਾ ਨੇ ਤਾਂ ਵੀਰ ਜੀ ਦੋਹੀ ਕਰਦਾ ਦੋਹੀ ਕਰਨਾ ਜੀ ਕਿੰਨਾ ਕਰਦੀ ਦੱਸੋ ਫਿਰ ਬਰਾਬਰ ਹੀ ਕਰਦਾ ਜਿੱਡੀ ਜਿੰਨੇ ਦੀ ਪਹਿਲੀ ਸੀ ਪਹਿਲੀ 30000 ਵੀਰ ਉਹਨੇ ਦੀ ਜਿੰਨੇ ਦੀ ਉਹ ਹੋ ਗਈ ਹਾਂਜੀ ਤੇ ਰੇਟ ਦੀ ਭਾਵੇਂ ਕੋਈ ਆ ਲੈ ਜੇ ਤੇ ਭਾਵੇਂ ਕੋਈ ਆ ਲੈ ਜੇ ਦੋਵੇਂ ਸੂਈਆਂ ਸਵਾਈਆਂ ਵਾ ਆਪਣੀ ਦੁੱਧ ਦੀ ਚੋਈ ਕਰਕੇ ਖੜੋ ਤੇ ਆ ਵੀਰ ਜੀ ਹੁਣ ਜਿਹੜੇ ਆ ਚੌਥੇ ਨੰਬਰ ਤੇ ਜੇ ठीक है ये पौनी फिर अज ठीक है ठीक है ਇਹਦੇ ਕੋਲ ਕਿੰਨਾ ਜੀ ਦੁੱਧ 11 ਕਿਲੋ ਹੈ ਇਹਨੂੰ ਅਸੀਂ ਸੇਵਾ ਦੇ ਸਕੀਂ ਅੱਛਾ 11 ਕਿਲੋ ਹੈਗਾ ਜੀ ਪੱਕਾ ਦੁੱਧ ਲਿਆ ਫਿਰ ਤੋੜ ਦੋ ਇਹਨੂੰ ਇੱਕ ਦੁੱਧ ਤੇ ਆਪਣੀ ਤਸੱਲੀ ਕਰਕੇ ਖੜੋ ਬਾਕੀ ਜਿਹੜਾ ਵਾ ਕੱਦ ਕੱਠ ਜਿਹੜਾ ਇਹਦਾ ਵੀ ਚੰਗਾ ਵਾ ਵੱਡੀ ਵੀ ਹੈ ਕੱਦ ਵਜਨ ਵਾਲੀ ਆ ਜਿਹੜੀ ਅੱਜ ਲੈ ਅੱਜ ਮਗਰ ਇਹਦੇ ਕੱਟੀ ਦੱਸ ਦੇ ਇਹਦਾ ਕੀ ਮੁੱਲ ਆ ਵੀਰ ਜੀ ਫਿਰ ਇਹਦਾ ਮੁੱਲ 70000 ਹੋ ਜੂ ਮਾਨ ਤੁਹਾਨੂੰ ਮੌਕੇ ਤੇ ਠੀਕ ਹੈ ਜੀ ਤੇ ਹੁਣ ਦੋ ਗੱਬਨ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ ਇੱਕ ਆ ਜਿਹੜੀ ਤੁਹਾਨੂੰ ਦਿਖਾਉਣੀ ਆ ਦੇਖ ਸਕਦੇ ਥਾਣੇ ਦੇ ਲਾਗੇ ਤੋਂ ਦੱਸੀ ਵੀਰ ਜੀ ਇਹਦੇ ਬਾਰੇ ਦੂਸਰਾ ਸੂਆ ਆ ਤੇ ਇਹ ਕਿੰਨਾ ਦੁੱਧ ਚਵਾ ਜੂਗੀ ਅੱਛਾ 13 ਕਿਦੇ ਲਾਗੇ ਚਵਾਈ ਜਾਊਗੀ ਤੇ ਇਹਦਾ ਕੀ ਮੁੱਲ ਜੀ ਇਹਦਾ ਮੁੱਲ ਜੀ 65000 ਮਾਨ ਤਨ 2000 1000 ਕਰਾਂਗੇ ਅੱਛਾ 1000 ਹੀ ਕਰਨਾ ਇਹਦੇ ਚ ਹਾਂਜੀ ਮੈਂ ਦੇਗੀ ਫਿਰ ਮੈਂ ਤਾਂ 3000 ਦੀ ਲਿਆ ਫਿਰ ਤੋਰੋ ਹਾਂ ਇੱਕ ਵਾਰੀ ਬਾਕੀ ਕੱਦ ਵਜਨ ਦੀ ਇਹ ਵੀ ਜਿਹੜੀ ਕਾਫੀ ਚੰਗੀ ਹੈ ਤੇ ਥੱਲਿਆਂ ਹਵਾਨਾ ਵੀ ਜਿਹੜਾ ਚੰਗਾ ਤਿਆਰ ਕਰਨ ਦੀ ਸੌਣ ਤੱਕ ਹਵਾਨਾ ਜਿਹੜਾ ਜਿਹੜੇ ਵੱਟ ਵੁੱਟ ਸਾਰੇ ਜਿਹੜੇ ਕੱਢ ਜੂਗੀ ਆਹ ਦੇਖ ਸਕਦੇ ਕਾਫੀ ਵੱਟ ਹੈ ਜਿਹੜੇ ਹੱਲੇ ਹਵਾਨੇ 'ਚ ਅਤੇ ਹੁਣ ਇੱਕ ਹੋਰ ਤੁਹਾਨੂੰ ਦਿਖਾਉਣੀ ਹੈ ਇਹ ਵੀ ਗੱਬਣ ਆ ਜਿਹੜੀ ਹੱਲੇ ਆਹ ਦੇਖ ਸਕਦੇ ਥਾਣੇ ਦੇ ਵੀ ਲਾਗੇ ਤਾਂ ਦੇਖ ਸਕਦੇ ਜੀ ਦੱਸੀਏ ਵਿੱਦੀ ਇਹਦੇ ਬਾਰੇ ਠੀਕ ਹੈ ਅੱਛਾ ਤੇ ਹਲੇ ਕਿੰਨਾ ਕੁ ਟਾਈਮ ਖੜਦੀ ਜੀ ਇੱਕ ਅੱਧਾ ਦੇਣੀ ਹੈ ਭਾਈ ਰਾਤ ਨੂੰ ਸੇ ਤਿਆਰੀ ਲਿਆ ਫਿਰ ਤੋਰਦੀ ਇਹਦਾ ਕੀ ਮੁੱਲ ਰੱਖਣਾ ਜੀ ਇਹਦਾ ਮੁੱਲ 65000 ਅੱਛਾ ਇਹਦਾ 65000 ਹੈ ਕਰਨਾ ਵਿੱਚ ਮਾਨ ਕੁਛ 62000 ਦੀ ਦੇਣਾ 62000 ਦੀ ਦੇ ਦੋਗੇ ਲਿਆ ਫਿਰ ਤੋਰੋ ਹਾਂ ਇੱਕ ਸੋਨੇ ਦੇ ਲਾਗੇ ਤਾਂ ਦੇਖ ਸਕਦੇ ਜੇ ਕਰੀ ਆਹ ਜਿਹੜੀਆਂ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ ਸਭ ਤੋਂ ਪਹਿਲਾਂ ਜਿਹੜੀਆਂ ਪਹਿਲੇ ਨੰਬਰ 'ਤੇ ਜਿਹੜੀ ਗਾਂ ਵਾਲੀ ਤੁਹਾਨੂੰ ਦਿਖਾਵਾਂਗੇ ਇਹ ਗੱਬਣ ਆ ਜਿਹੜੀ ਹਲੇ ਥੋੜ੍ਹੀ ਕੁ ਵਿੱਚ ਹੀ ਸਿੱਧੀ ਤੋਰ ਦਿਓ ਉੱਧਰ ਨੂੰ ਆ ਜਾਓ ਲੈ ਆ ਵੀਰ ਜੀ ਬਾਕੀ ਜਰਸੀ ਸਾਹੀਵਾਲ ਕਰੋਸ 'ਚ ਆ ਜਿਹੜੀ ਥੱਲਿਆਂ ਚੰਗਾ ਹਵਾਨਾ ਜਿਹੜਾ ਤਿਆਰ ਕਰੋਗੇ ਸੁਣ ਤੱਕ ਠੀਕ ਹੈ ਜੀ ਥਾਣ ਦਿਖਾ ਦਈਏ ਤੇ ਇੱਕ ਵਾਰੀ ਲਾਗੇ ਤੋਂ ਚੰਗਾ ਲੱਗਾ ਦੇਖੋ ਹਾਂ ਦੇਖ ਸਕਦੇ ਜੀ ਇਹ ਕਿੰਨੇ ਕੁ ਦੁੱਧ ਵਾਲੀ ਜੀ ਵੀਰ ਜੀ ਦੁੱਧ 18 ਕਿਲੋ ਆਉਂਦੇ ਦਿੰਦੇ ਘਰ ਵਾਲੇ ਕਰ ਜੋ 18 ਲੀਟਰ ਇਹ ਵੀਰ ਜੀ ਖੁੱਲਾ ਡੋਲਾ ਇਹ ਦੇਣ ਲੈਣੇ ਮਸ਼ੀਨ ਵੇਖੋ ਢੱਲਾ ਲੈ ਵਾ ਤੇ ਇਹਦਾ ਕੀ ਮੁੱਲ ਜੀ ਇਹਦਾ ਮੁੱਲ ਵੀਰ ਜੀ 18 ਕਿਲੋ ਵਾਲੀ ਮਹੀਂ ਵਾਲਾ ਹਿਸਾਬ ਲਾ ਲਓ ਅੱਛਾ ਹਾਂਜੀ ਕਿੰਨਾ ਰੱਖਣਾ ਬਰਾਬਰ ਆ ਵੈਟ ਠੀਕ ਆ ਹਾਂਜੀ
ਕਿੰਨਾ ਕੁ ਬਰਾਬਰ ਕਰ ਦੇਣਾ ਜੀ ਵੇਖ ਲਓ ਜਿੰਨੇ ਚੰਗੀ ਲੱਗਦੀ ਆ ਜਾਇਜ਼ ਜਾ ਕਰ ਦਿਓ ਇਹ ਮੁੱਲ 40000 40000 ਹੋਰ ਕਰ ਦੋਗੇ ਮੌਕੇ ਤੇ ਮਾਨ ਕਰਦਾਂ ਜੀ ਕਿੰਨਾ 5000 ਹੀ ਕਰਦਾਂ ਜੀ 35000 ਦੀ 35000 ਦੀ ਦੇ ਦੋਗੇ ਆ ਵੇਖੋ ਕਿੱਧਰ ਦੀ ਮਰਜ਼ੀ ਪਾਓ ਵੇਖੋ ਤੇ ਲਾਂਗੇ ਵੜਦੀਆਂ ਠੀਕ ਹੈ ਜੀ ਹਾਂਜੀ ਹੁਣ ਕਿਹੜੀ ਆ ਦਿਖਾਈਏ ਫਿਰ ਦੂਸਰੇ ਨੰਬਰ ਤੇ ਹਾਂਜੀ ਥਾਣਾ ਇਹਦੇ ਵੀ ਲੱਗੇ ਤਾਂ ਦੇਖ ਸਕਦੇ ਜੀ ਇਹਦੇ ਕੋਲ ਕਿੰਨਾ ਹੀ ਦੁੱਧ ਵੀਰ ਜੀ ਵੀਰ ਜੀ 8 ਕਿਲੋ ਦੁੱਧ ਜੀ ਪਹਿਲਾਂ ਨੂੰ ਵੈੜ ਸੋਈ ਜੀ ਅੱਛਾ 10 ਦਿਨ ਹੋ ਗਏ ਸੋਈ ਨੂੰ ਮਾੜਾ ਜਿਹਾ ਬੱਚਾ ਜੀ ਅੱਛਾ ਹਾਂਜੀ 8 ਕਿਲੋ ਚਵਾ ਕੇ ਦੋਗੇ ਘਰੋਂ ਚਵਾ ਕੇ ਕੋਈ ਸਲੀ ਕਰਕੇ ਸਾਡੇ ਘਰੋਂ ਖੜੇ ਆਪਣੇ ਘਰ ਦੇ ਜਿੰਮੇ ਆ ਰਹੇ ਠੀਕ ਹੈ ਤਿੰਨ ਅੰਗ ਕੋ ਚੋਵੇ ਤੇ ਇਹਦਾ ਕੀ ਮੁੱਲ ਜੀ ਇਹਦਾ ਮੁੱਲ ਵੀਰ ਜੀ 20000 ਅੱਛਾ 20000 ਹਾਂਜੀ ਮੌਕੇ ਤੇ ਹੋਰੋ ਜਮਾਨਤਨ ਕਰ ਦਾਂਗੇ ਕਿੰਨਾ ਕਰ ਦੋਗੇ 3000 ਹੀ ਕਰ ਦਾਂਗੇ 17000 ਦੇ 17000 ਦੇ ਦੋਗੇ ਲਿਆ ਫਿਰ ਤੋਰ ਦੇ ਇਹਨੂੰ ਬਾਕੀ ਜਿਹੜੀ ਚਵਾਈ ਤੁਸੀਂ ਕਰਕੇ ਖੜਨੀ ਆ अपनी दो टाइम चवाई करो तीन टाइम चवाई करो जो नहीं वीर पहुंच सकता वीडियो कॉल तो जरूर चवा लिया करो क्योंकि पैसे तो खर्चने जिम्मेवारी भी जी ताड़ी बनती है अपनी तसली करके खड़न की हाँ जो हवाने का देख सकते लागे तो ਤੇ ਹੁਣ ਜਿਹੜੀ ਤੀਸਰੇ ਨੰਬਰ ਤੇ ਦਿਖਾਉਣੀ ਹੈ ਦੱਸਤੀ ਹੈ ਵਿਦਿਆ ਤੇ ਬਾਰੇ ਜੀ ਨੂੰ 4-5 ਦਿਨ ਹੋ ਗਏ ਸਜੀ ਨੂੰ ਇਸ ਲਈ ਕੋ ਬੋਲਾ ਲਾਲੇ ਦੁੱਧ ਲਾਲੇ 10 ਕਿਲੋ ਹੋਊਗਾ ਹੈਗਾ ਜੀ 10 ਕਿਲੋ ਦੁੱਧ ਪੱਕਾ ਸਲੀ ਕਰਕੇ ਦਵਾਂਗੇ ਅੱਛਾ ਹਾਂਜੀ ਤੇ ਨਾ ਨਿਕਲੇ 10 ਕਿਲੋ ਤੇ ਵੀਰ ਜੀ ਕਿਉਂ ਨਾ ਨਿਕਲੂਗਾ ਤਾਂ ਹੰਦ ਵੱਧ ਨਿਕਲੂਗਾ ਅੱਛਾ ਹਾਂਜੀ ਠੀਕ ਹੈ ਅੱਛਾ ਘੱਟ ਦੱਸਣਾ ਫਿਰ ਕੇ ਅੱਜ ਘੱਟ ਦੱਸਣਾ ਕੋਈ ਚੋਗੀ ਅੱਛਾ ਜੇ 10 ਹੋਊਗਾ ਤੇ ਲੈ ਜੇ ਨਾ ਹੋਊਗਾ ਤਾਂ ਰਹਿੰਦੇ ਠੀਕ ਹੈ ਵੀਰ ਜੀ ਨੇ ਕਹਿੰਦੇ 10 ਕਿਲੋ ਹੋ ਜਾਊਗਾ ਤੇ ਲੈ ਜੇ ਨਹੀਂ ਤੇ ਕੋਈ ਰਹਿੰਦੇ ਦੋ 14-15 ਕਿਲੋ ਗਾਂ ਕਰੇਗੀ ਲਿਆ ਫਿਰ ਤੋਰ ਦੋ ਇਹਨਾਂ ਵੀ ਹਾਂ ਦੇਖੋ ਕਿੰਨਾ ਲਗਾਇਆ ਇਹਦਾ ਕੀ ਮੁੱਲ ਜੇ ਫਿਰ ਇਹਦਾ ਮੁੱਲ 25000 25000 ਹੋ ਜੂ ਮੌਕੇ ਤੇ ਮੰਨਤਾ ਨਾ ਹੋਰ 2000 ਕਰ ਦਾਂਗੇ 23000 ਦੇ ਦਾਂਗੇ 23000 ਦੇ ਕਹਿੰਦੇ ਕਿ ਦਵਾਂਗੇ ਬਾਕੀ ਕੋਈ ਜਿਹੜਾ ਕੋਈ ਵੀਰ ਸਾਂਭ ਵਾਲਾ ਕੋਈ ਲੈ ਜਾਊਗਾ ਤੇ ਦੁੱਧ ਜਿਹੜਾ ਚੰਗਾ ਚਵਾਈ ਜਾਊਗਾ ਸਾਰਾ ਸਿਆਲ ਜਿਹੜਾ ਘਟਾ ਦੂਗੀ ਤੇ ਥਣ ਥਣ ਵੀਰ ਜੀ ਪੂਰੇ ਹੀ ਆ ਸਾਰੀਆਂ ਤੇ ਅਗਲੇ ਨਾਲ ਅਗਲਾ ਸਮਾਂ ਪਿਛਲਾ ਪਿਛਲਾ ਸਮਾਂ ਹੋਊ ਕਿਹੇ ਵੀ ਦੇ ਵੀ ਕੋਈ ਬਾਦ ਘਟ ਜੇ ਮੈਂ ਦੇ ਗਾਂ ਦੇ ਕੋਈ ਬਾਦ ਘਟਣਾ ਹੋਊਗੀ ਠੀਕ ਹੈ ਤੇ ਹੁਣ ਆ ਗਈ ਇੱਕ ਆ ਤੋਕੜ ਗਾਂ ਜਿਹੜੀ ਕਿੰਨਾ ਜਿਹਦੇ ਕੋਲ ਦੁੱਧ ਦੁੱਧ ਵੀਰ ਜੀ ਦੇ ਕੋਲ 6 ਕਿਲੋ ਆ ਪਰ 5 ਕਿਲੋ ਕਰਕੇ ਦੇਣੀ ਆ ਅੱਛਾ ਬਾਕੀ ਇਹ ਗਾਂ ਅਸੀਂ ਘਰੇ ਹੀ ਇਹ ਮੁੱਲ ਲਿਆਂਦੀ ਨਹੀਂ ਐ ਅੱਛਾ ਇਹਨੂੰ ਟੀਕਾ ਵੀ ਕਰਾਇਆ ਜੇ ਅਗਲੇ ਦੇ ਕਰਨੇ ਆ ਠੀਕ ਆ ਕਿਤਾ ਦੁੱਧ ਆ ਦੁੱਧ ਦਾ ਡੰਗਰ ਵੱਧ ਹੋ ਜਾਂਦਾ ਸਮਝ ਤੁਹਾਨੂੰ ਠੀਕ ਆ ਹੈਗੀ ਠੰਡੀ ਤੇਰੀ ਆ ਜਿਹੜੀ ਹਨਾ ਲਿਆ ਫਿਰ ਇਹਨਾਂ ਨੂੰ ਤੋਰ ਦਈਏ ਫੇਰ ਹੀ ਤਾਂ ਮੁੱਲ ਦੱਸ ਦਿੰਨੇ ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ ਭਾਵੇਂ ਕੋਈ ਥੋੜ੍ਹੇ ਦੁੱਧ ਵਾਲੀ ਆ ਆਪਣੀ ਵੇਸ ਚਾਕ ਕੇ ਖੜੋ ਤਸੱਲੀ ਕਰਕੇ ਇਹਦਾ ਕੀ ਮੁੱਲ ਜੇ ਵਿੱਚ ਫਿਰ ਇਹਦਾ ਮੁੱਲ ਤੁਸੀਂ ਜੋ ਜਾਇਜ਼ ਪਾ ਦੋ ਕਰ ਦਿਓ ਜਾਇਜ਼ ਜਾਇਜ਼ ਅਸੀਂ ਕੀ ਪਾਈਏ ਤੁਸੀਂ ਪਾ ਦਿਓ ਜੋ ਜਾਇਜ਼ ਆ ਕਿੰਨਾ ਪਾਉਣਾ ਜੇ ਜਿੰਨੇ ਦੀ ਚੰਗੀ ਲੱਗਦੀ ਹੈ ਪਾ ਦਿਓ ਕਿੰਨਾ ਤਾਂ ਵੀ ਦੱਸੋ ਫਿਰ ਤੁਸੀਂ ਜੋ ਜਾਇਜ਼ ਆ ਤੁਸੀਂ ਪਾ ਦਿਓ ਅਸੀਂ ਘੱਟ ਪਾ ਦੇਣਾ ਜੀ ਫਿਰ ਕੋਈ ਨਹੀਂ ਪਾ ਦੋਗੇ ਤਾਂ ਕੀ ਦੇ ਦੋਗੇ 5-6000 ਦੇ ਲੱਗ ਬੰਨੇ ਦੇ ਦਾਂਗੇ ਅੱਛਾ ਹਾਂਜੀ ਠੀਕ ਹੈ ਚਲੋ ਹੋਰ ਕੁਝ ਕਹਿਣਾ ਜੀ ਫਿਰ ਬਾਜ ਜੀ ਠੀਕ ਹੈ ਵੀਰ ਜੀ ਬਹੁਤ ਬਹੁਤ ਧੰਨਵਾਦ ਜੀ ਬਾਕੀ ਕੋਈ ਵੀਰ ਇੱਥੇ ਆ ਗਿਆ ਆਪਣੀ ਸਮਝ ਨਾਲ ਵੇਖ ਚਾਹ ਕੇ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੇ ਜੀ ਹਾਂਜੀ ਦੋਸਤੋ ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।